हजरत फातिमा का जुमला मैं जदू भी पढ़ना वा तो मेरा रोना आ जाता है तो मेनू अखा च आंसू आ जाते हैं। आप फरमानी सुबत आलिया मसाइबुल लो अन्ना सुबत आला अयामी सिर न लया लिया। ओए लोगो मेरे ते कयामत दे पहाड़ टूट पे जे, मेरे ते सदमियां दे पहाड़ आ गए जे। अगर यही पहाड़ दिनों ते गिरदे ते दिन रातों दे अंदर बदल जाते। टुर गए ने दिलदार दिलां दे ते वतनों चुक मुहारा उजड़ी बस्ती ए नजरिया वे ए कंड दी चीजत यार उजड़ी बस्ती ए नजरिया वे ते कंड दी चीजत यार राम राती भी रोंदियां ने दिहाड़ी भी रोंदियां ने इतना रोंदियां सुबह भी रोना शाम भी रोना। रोण की आवाज़ सुन सुन के औरतां आईयां आके सैयदा दे कदमां च गिर के कहंदियां ने फातिमा ना रोवया करो तुसी रोंदियां हो साडा कलेजा फट जाएगा रोना बंद करो। ते सैयदा कहंदियां ने क्यों ना रोवां जिन्हूं वेख के मैं जींदी सां ओह दुनिया तों चला गया है दिन चढ़िया ते दीगर पै गई ते पंछी करानू आए ओ नहीं आए ए फेर मुहम्मद ए मौत जिना ले जा ओ नहीं आए ए फेर मुहम्मद ए मौत जिना ले जा ए शाबान दे आखरी दिन ने रमज़ान दी यकम आई हजरत फातिमा रोंदियां पईयां ने दो रमज़ान आया रोंदियां जा रही ने तीन रमज़ान आया हजरत फातिमा तो जहरा चार पाई ते पै गई खाना भी खत्म पीना भी खत्म। मौला अली ने रोज़ा रखिया रोज़ा रख के बाहर गए दिन दे टाइम वापस आए ते वेख्या सैयदा कायनात ने हाथ दे अंदर झाड़ू लिया वे ते घर दे अंदर झाड़ू पईयां देनियां ने अपने बर्तनां नूं पईयां मांजदियां ने बर्तन मांजण तों बाद सैयदा तय्यबा चक्की दे नेड़े गईयां ते दाणियां दा आटा बनाया रोटी बनाई हांडी चुल्ले ते चाड़ी सालन बनाया अपने बच्चियां नूं खिलाया उन्हां नूं नहलाया धुलाया कपड़े पवाए। मौला अली पाक नेड़े आए आके कहंदे ने सैयदा मैं बड़ा खुश हाँ। सैयदा कहंदियां ने सरताज खुशी की वजह दसो। मौला अली कहंदे ने खुश तां वां अज कई दिनों तो तुहाड़ी तबीयत खराब है ते मैं अखां नाल पिया वेखना वा तबीयत संभल गई है अपने हत्थां नाल झाड़ू पईयां देनियां आओ अपने हत्थां नाल रोटी पईयां बणानियां आओ अपने हत्थां नाल बच्चियां नूं पईयां नवानियां आओ अपने हत्थां नाल बच्चियां नूं पईयां कपड़े पवानियां आओ। ते सैयदा तय्यबा ताहिरा कहंदियां ने अली अपने बच्चियां नूं जरा भेजो नाने दे रोज़े ते मैं दो चार अलहदगी विच गल्लां करनियां ने। मौला अली बच्चियां नूं कहंदे ने बच्चियो जाओ नाने दे रोजे ते जाओ नाले सलाम भी करो नाले मां दी सेहत दियां दुआवां मंगो। बच्चे रोंदे रोंदे बाहर गए पिछे सैयदा दी तबीयत ज्यादा नासाज हो गई आपने अपना सर मौला अली दी गोद दे अंदर रखिया होया है ते रोंदिया रोंदिया कहनियां ने अली पाक पिछली रात सुती होई सां अखां बंद होईयां किस्मत जाग गई मेरे अब्बा जान ख्वाब दिनर आए ते मैं पैर नप ले मैं के अपनियां थीयां नाल इंज नहीं करीदा सुनो मैं राती भी रोनी आ दिहाड़ी भी रोनी आ या मैनू भी नाल ले जाओ ते या वापिस आ जाओ। अल्लाह दे नबी दे सामने मैं रो पई मैं रो के आके सुनो दुनिया डाडी असियां माड़े ते डर दे उफ नहीं कर दे महबूब जिना दे ए मौत ने मारे ओ ना जीऊं दे ना मर दे। दुनिया
ਡਾੜੀ ਅਸੀਆਂ ਮੜੇ ਤੇ ਡਰਦੇ ਉਫ ਨਹੀਂ ਕਰਦੇ ਮਹਿਬੂਬ ਜਿਨਾ ਦੇ ਇਹ ਮੌਤ ਨੇ ਬਾਰੇ ਉਹ ਨਾ ਜਿਉਂਦੇ ਨਾ ਮਰਦੇ ਅੱਲਾ ਦੇ ਨਬੀ ਆਪਣੀਆਂ ਬੇਟੀਆਂ ਨਾਲ ਇੰਜ ਨਹੀਂ ਕਰੀਦਾ ਜਾਂ ਮੈਨੂੰ ਹੀ ਲੈ ਜਾਓ ਜਾਂ ਵਾਪਿਸ ਆ ਜਾਓ ਤੇ ਸਰਕਾਰ ਨੇ ਮੇਰਾ ਮੱਥਾ ਚੁੰਮਿਆ ਤੇ ਚੁੰਮ ਕੇ ਆ ਕੇ ਆ ਫਾਤਿਮਾ ਅਗਰ ਤੇਰਾ ਦਿਲ ਨਹੀਂ ਲੱਗਦਾ ਨਾ ਤੇ ਮੁਹੰਮਦ ਦਾ ਦਿਲ ਵੀ ਨਹੀਂ ਪਿਆ ਲੱਗਦਾ ਤਿਆਰੀ ਕਰ ਤੇਰੀਆਂ ਚੰਨ ਘੜੀਆਂ ਬਾਕੀ ਰਹਿ ਗਈਆਂ ਨੇ ਮੈਂ ਤੈਨੂੰ ਲੈਣ ਆ ਰਿਹਾ ਔਰ ਮੈਂ ਇਕੱਲਾ ਨਹੀਂ ਆਵਾਂਗਾ ਨਬੀਆਂ ਨੂੰ ਨਾਲ ਆਣ ਕੇ ਮੈਂ ਤੇਰੀ ਰੂਹ ਦਾ ਇਸਤਕਬਾਲ ਕਰਾਂਗਾ ਅਲੀ ਚੰਦ ਦਿਨ ਮੇਰੇ ਰਹਿ ਗਏ ਨੇ ਮੈਂ ਚੰਦ ਦਿਨਾਂ ਦੀ ਮਹਿਮਾਨ ਹਾਂ ਮੈਂ ਚੰਦ ਦਿਨਾਂ ਬਾਅਦ ਆਪਣੇ ਬਾਬਾ ਜਾਨ ਕੋਲ ਜਾ ਰਹੀ ਹਾਂ ਮੌਲਾ ਅਲੀ ਪਾਕ ਨੂੰ ਸੈਯਦਾ ਰੋ ਕੇ ਕਹਿੰਦੀਆਂ ਨੇ ਅਲੀ ਪਾਕ ਮੇਰੀਆਂ ਚਾਰ ਵਸੀਤਾਂ ਨੇ ਅਲੀ ਰੋ ਕੇ ਕਹਿੰਦੇ ਨੇ ਫਾਤਿਮਾ ਕਿਹੜੀਆਂ ਤੇਰੀਆਂ ਵਸੀਤਾਂ ਨੇ ਫਾਤਿਮਾ ਕਹਿੰਦੀ ਏ ਅਲੀ ਜ਼ਿੰਦਗੀ ਇਕੱਠੀ ਗੁਜ਼ਰੀ ਏ ਮੇਰੀ ਪਹਿਲੀ ਵਸੀਅਤ ਏ ਅਗਰ ਜ਼ਿੰਦਗੀ ਦੇ ਅੰਦਰ ਕੋਈ ਗਲਤੀ ਹੋ ਗਈ ਹੋਵੇ ਕੋਈ ਨਾਫਰਮਾਨੀ ਹੋ ਗਈ ਹੋਵੇ ਤੁਸਾਂ ਆਵਾਜ਼ ਦਿੱਤੀ ਹੋਵੇ ਤੇ ਮੈਂ ਆਵਾਜ਼ ਨਾ ਸੁਣੀ ਹੋਵੇ ਮੈਂ ਜਵਾਬ ਟਾਈਮ ਨਾਲ ਨਾ ਦਿੱਤਾ ਹੋਵੇ ਤੇ ਮੈਂ ਮਾਫ਼ੀ ਚਾਹੁੰਦੀ ਹਾਂ ਮੈਨੂੰ ਬੀਵੀ ਸਮਝ ਕੇ ਮਾਫ਼ ਨਾ ਕਰੋ ਮੈਨੂੰ ਆਪਣੇ ਬੱਚਿਆਂ ਦੀ ਮਾਂ ਸਮਝ ਕੇ ਮਾਫ਼ ਨਾ ਕਰਿਓ ਤੇ ਮੈਨੂੰ ਨਬੀ ਦੀ ਬੇਟੀ ਸਮਝ ਕੇ ਜ਼ਰੂਰ ਮਾਫ਼ ਕਰ ਦੇਵਿਓ ਅਲੀ ਦੀਆਂ ਅੱਖਾਂ 'ਚ ਹੰਝੂਆਂ ਦਾ ਸੈਲਾਬ ਏ ਰੋ ਕੇ ਕਹਿੰਦੇ ਨੇ ਫਾਤਿਮਾ ਇਹ ਜਿਹੀਆਂ ਗੱਲਾਂ ਨਹੀਂ ਕਰੀਦੀਆਂ ਮੈਂ ਤੇ ਤੈਨੂੰ ਵੇਖ ਕੇ ਜ਼ਿੰਦਾ ਵਾਂ ਸੈਯਦਾ ਨੇ ਹੱਥ ਜੋੜੇ ਤੇ ਜੋੜ ਕੇ ਕਹਿੰਦੀਆਂ ਨੇ ਫਾਤਿਮਾ ਮੇਰੀ ਦੂਸਰੀ ਵਸੀਅਤ ਏਵੇ ਮੇਰੀ ਦੂਸਰੀ ਵਸੀਅਤ ਏਵੇ ਕਿ ਮੇਰੇ ਕਦਮਾਂ ਦੇ ਨਿਸ਼ਾਨ ਨੂੰ ਵੀ ਅੱਜ ਤੱਕ ਕਿਸੇ ਗੈਰ ਮਾਰਮ ਨੇ ਨਹੀਂ ਵੇਖਿਆ ਮੇਰਾ ਜਨਾਜ਼ਾ ਦਿਨ ਦੇ ਵਕਤ ਨਹੀਂ ਉਠਾਉਣਾ ਰਾਤ ਦੇ ਵਕਤ ਉਠਾਉਣਾ ਹੈ ਫਾਤਿਮਾ ਤੀਸਰੀ ਵਸੀਅਤ ਕਰਦੀਆਂ ਨੇ ਉਹ ਕਲੇਜੇ ਫਟ ਜਾਣਗੇ ਮੇਰੇ ਵੀਰੋ ਮੇਰੇ ਬੱਚਿਓ ਮੇਰੇ ਬਜ਼ੁਰਗੋ ਮੈਂ ਕਿਵੇਂ ਬਿਆਨ ਕਰਾਂ ਫਾਤਿਮਾ ਕਹਿੰਦੀਆਂ ਨੇ ਬੱਚੇ ਜਦੋਂ ਮਾਵਾਂ ਚਲੀਆਂ ਜਾਵਣ ਬੱਚੇ ਕਬਰਾਂ ਜਾ ਕੇ ਰੋਂਦੇ ਨੇ ਦੀਵਾਰਾਂ ਨਾਲ ਰੱਖ ਕੇ ਰੋਂਦੇ ਨੇ ਬਚਪਨ ਵਿੱਚ ਮਾਵਾਂ ਚਲੀਆਂ ਜਾਵਣ ਅਤੇ ਬੱਚੇ ਰੋਂਦਿਆਂ ਰੋਂਦਿਆਂ ਮਰ ਜਾਂਦੇ ਨੇ ਕੱਲ੍ਹ ਇਹ ਨਾ ਹੋਵੇ ਮੇਰੇ ਕਫਨ ਦਫਨ ਦੇ ਅੰਦਰ ਮਸਰੂਫ ਹੋ ਜਾਓ ਅਤੇ ਮੇਰੇ ਬੱਚਿਆਂ ਨੂੰ ਖਾਣਾ ਨਾ ਖਿਲਾ ਸਕੋ ਮੇਰੇ ਬੱਚਿਆਂ ਦਾ ਖਿਆਲ ਨਾ ਰੱਖ ਸਕੋ ਬੱਚਿਆਂ ਦਾ ਖਾਣਾ ਪਕਾ ਕੇ ਚਲੀ ਹਾਂ ਮੈਂ ਘਰ ਦੇ ਬਰਤਨ ਧੋ ਕੇ ਚਲੀ ਹਾਂ ਮੈਂ ਘਰ ਦੇ ਪੋਚੇ ਲਾ ਕੇ ਚਲੀ ਹਾਂ ਇਹ ਨਾ ਹੋਵੇ ਮੇਰੇ ਕਫਨ ਦਫਨ ਦੇ ਅੰਦਰ ਲੱਗ ਜਾਓ ਮੇਰੇ ਬੱਚੇ ਭੁੱਖੇ ਨਾ ਰਹਿ ਜਾਵਣ ਅਲੀ ਪਾਕ ਮੈਂ ਘਰ ਦਾ ਝਾੜੂ ਦੇ ਕੇ ਚਲੀ ਹਾਂ ਮੇਰੇ ਬੱਚਿਆਂ ਦੇ ਅਵਾਲਾਂ ਦੇ ਅੰਦਰ ਕਰਬਲਾ ਦੀਆਂ ਧੂਲਾਂ ਪੈਣੀਆਂ ਨੇ ਕਰਬਲਾ ਦੀਆਂ ਗਰਦੋ ਗੁਬਾਰਾਂ ਪੈਣੀਆਂ ਨੇ ਮੈਂ ਆਪਣੇ ਬੱਚਿਆਂ ਨੂੰ ਕੱਪੜੇ ਪਵਾ ਕੇ ਚਲੀ ਹਾਂ ਮੈਂ ਆਪਣੇ ਬੱਚਿਆਂ ਨੂੰ ਨਹਿਲਾ ਕੇ ਚਲੀ ਹਾਂ ਹਸੀਦਾ ਤਯਬਾ ਨੇ ਜਿਹੜੀ ਚੌਥੀ ਵਸੀਅਤ ਕੀਤੀ ਉਹ ਇਹ ਵੇ ਸੈਯਦਾ ਕਹਿੰਦੀਆਂ ਨੇ ਅਲੀ ਪਾਕ ਮੈਨੂੰ ਮਰਨ ਤੋਂ ਬਾਅਦ ਭੁੱਲ ਨਾ ਜਾਇਓ ਮੇਰੀ ਕਬਰ 'ਤੇ ਆਉਂਦਿਆਂ ਜਾਂਦਿਆਂ ਰਵਿਓ ਮੇਰੀ ਕਬਰ 'ਤੇ ਆ ਕੇ ਕੁਰਾਨ ਪੜ੍ਹਦਿਆਂ ਰਵਿਓ ਮੇਰੇ ਵਸਤੀ ਦੁਆਵਾਂ ਕਰਦਿਆਂ ਰਵਿਓ ਅਲੀ ਪਾਕ ਇਹ ਗੱਲਾਂ ਜਾਰੀ ਨੇ ਅਲੀ ਪਾਕ ਸੁਣਦਿਆਂ ਸੁਣਦਿਆਂ ਪੈ ਰੋਂਦੇ ਨੇ ਕਹਿੰਦੇ ਨੇ ਫਾਤਿਮਾ ਤੂੰ ਨਬੀ ਦੀ ਸ਼ਹਿਜ਼ਾਦੀ ਅਤੇ ਮੈਂ ਇਲਾਕੇ ਦਾ ਫਕੀਰ ਮੈਂ ਤੇਰੇ ਕੋਲ ਮਾਫ਼ੀ ਮੰਗਣਾ ਵਾਂ ਤੈਨੂੰ ਰੇਸ਼ਮ ਦੇ ਕਮਖਾਬ ਦੇ ਬਿਸਤਰ ਨਾ ਦੇ ਸਕਿਆ ਤੇਰੇ ਨਾਜ਼ ਨਹੀਂ ਉਠਾ ਸਕਿਆ ਵਾਂ ਫਾਤਿਮਾ ਅਗਰ ਗਲਤੀ ਹੋ ਗਈ ਹੋਵੇ ਤਾਂ ਆਪਣੇ ਅੱਬਾ ਜਾਨ ਨੂੰ ਜਾ ਕੇ ਅਲੀ ਦੀ ਸ਼ਿਕਾਇਤ ਨਾ ਲਾਈ ਮੈਂ ਆਪਣੇ ਨਬੀ ਨੂੰ ਖਿਆਮਤ ਵਾਲੇ ਦਿਨ ਕੇ ਬੂੰ ਦਿਖਾਵਾਂਗਾ ਫਾਤਿਮਾ ਮੈਨੂੰ ਮਾਫ਼ ਕਰ ਦੇਵੀਂ ਇਹ ਗੱਲਾਂ ਜਾਰੀ ਨੇ ਕਿ ਰੋਨਿਆਂ ਰੋਨਿਆਂ ਬੱਚੇ ਘਰ ਆਏ ਆ ਕੇ ਤੇ ਮੌਲਾ ਅਲੀ ਨਾਲ ਲਿਪਟ ਗਏ ਮੌਲਾ ਅਲੀ ਨੇ ਬੱਚਿਆਂ ਨੂੰ ਸੀਨੇ ਨਾਲ ਲਾਇਆ ਅਤੇ ਮੱਥਾ ਚੁੰਮ ਕੇ ਕਹਿੰਦੇ ਨੇ ਬੱਚਿਓ ਕਿਉਂ ਪੈ ਰੋਂਦੇ ਹੋ ਅਤੇ ਬੱਚੇ ਕਹਿੰਦੇ ਨੇ ਬਾਬਾ ਅਸੀਂ ਨਾਨੇ ਦੇ ਰੋਜ਼ੇ 'ਤੇ ਦੁਆਵਾਂ ਪੈ ਕਰਦੇ ਸਾਂ ਦੋ ਸੋਹਣੀਆਂ ਸੂਰਤਾਂ ਵਾਲੇ ਸੋਹਣੀਆਂ ਸ਼ਕਲਾਂ ਵਾਲੇ ਨੂਰਾਨੀ ਚਿਹਰੇ ਵਾਲੇ ਸੋਹਣਿਆਂ ਸੋਹਣਿਆਂ ਕੱਪੜਿਆਂ ਵਾਲੇ ਬਜ਼ੁਰਗ ਆਏ ਨੇ ਉਹਨਾਂ ਆਖਿਆ ਬੱਚਿਓ ਤੁਸੀਂ ਇੱਥੇ ਫਿਰ ਦੁਆਵਾਂ ਮੰਗਦੇ ਹੋ ਮਾਂ ਟੁਰ ਚਲੀ ਜੇ ਚਲੀ ਜੇ ਜਾਓ ਜਾ ਕੇ ਮਾਂ ਨੂੰ ਮਿਲ ਲਵੋ ਜਾਓ ਮਾਂ ਟੁਰ ਚਲੀ ਜੇ ਅਤੇ ਬੱਚੇ ਕਹਿੰਦੇ ਨੇ
अली पाक कहते हैं बच्चे हो वो दो बजुर्ग कौन सन? ते बच्चे कहते हैं अली पाक बाबा जानी असा दोवे बजुर्गों को पूछा कौन हो? एक कहता मैं इब्राहिम हाँ, दूआ कहता मैं इस्माइल हाँ। तुहाडी वालिदा दी रूह दे इस्तकबाल वस्ती आया वा मेरे वीरो। बच्चे मां दे कदमां दे अंदर गिर गए, मामां वाले जद गोदी लेटन ते मिल जाए कुल खजाना। मावां वाले जद गोदी लेटन ते मिल जाए कुल खजाना। मामा बाज मुहम्मद बख्शा ए सारा जग वीरा ना।